ਹਾਂ ਜੀ ਉਹਨੂੰ ਤੁਸੀਂ ਗੂਗਲ ਕਰੋਗੇ ਉਹਦੇ ਚ ਆ ਜਾਣਾ, ਉਹਨੇ ਇੱਕ ਘੰਟੇ ਦੀ ਡਾਕੂਮੈਂਟਰੀ ਬਣਾਈ, ਅਲੱਗ ਅਲੱਗ ਧਰਮਾਂ ਤੇ ਬਣਾਉਂਦਾ, ਬਰਕਲੇ ਬੇਸਡ ਕੈਲੀਫੋਰਨੀਆ ਦਾ CNN ਦਾ ਕੋਰਸਪੋਂਡੈਂਟ ਹੈ, ਕਾਲੇ ਰੰਗ ਦਾ ਸਿਆਹ ਰੰਗ ਦਾ ਮੁੰਡਾ, ਕੈਮਾਓ ਬੈਲਜ਼ ਉਸਦਾ ਨਾਮ। ਥੈਂਕ ਯੂ ਵੈਰੀ ਮਚ, ਥੈਂਕ ਯੂ ਜੀ। ਸੋ ਇਸ ਨੂੰ ਵੇਖਿਓ ਤੁਸੀਂ ਵੀ, ਉਹਦੇ ਤੇ ਬਹੁਤ ਜ਼ਿਆਦਾ ਵਧੀਆ ਇੰਟਰਵਿਊ ਕੀਤੀ। ਇਹ ਗੱਲ ਠੀਕ ਹੈ ਮਿਨਹਾਜ਼ ਸਾਹਿਬ ਦੀ, ਜਦ ਕਰਨਲ ਕਲਸੀ ਨੇ ਕੱਢ ਕੇ ਨਾ ਖੰਡਾ ਉਹਦੇ ਹੱਥ ਤੇ ਰੱਖਿਆ ਗਿਆ, ਆਹ ਸਾਡੀ ਅਸਲ, ਇਹ ਸਾਡੀ ਟਾਈਮਿੰਗ ਬੈਲਟ ਹੈ, ਧੁੰਨੀ ਆ ਸਾਡੀ, ਆ ਜਿਹੜੀਆਂ ਦੋ ਸੌਡਸ ਨੇ ਆਲੇ ਦੁਆਲੇ ਇਹ ਨੇ, ਇਹ ਫਿਰ ਸ਼ਸਤਰਨ ਕੇ ਅਧੀਨ ਹੈ ਰਾਜ, ਇਹ ਕਹਿੰਦੀਆਂ ਨੇ, ਇਹ ਕਹਿੰਦੀਆਂ ਕੋਈ ਕਿਸੇ ਕੋ ਰਾਜ ਨਾ ਦੇ ਹੈ ਜੋ ਲੇ ਹੈ ਨਿਜ ਬਲ ਸੇ ਲੇ ਹੈ, ਇਹ ਫਿਰ ਸ਼ਾਂਤੀ ਪ੍ਰਗਟ ਕਰਦੀਆਂ, ਇਹ ਭਗਤੀ ਤੇ ਸ਼ਕਤੀ ਦਾ ਕੰਸੈਪਟ ਹੈ ਸਾਡਾ, ਭਗਤੀ ਸਭ ਤੋਂ ਉੱਤਮ ਹੈ 44 ਇੰਚ ਦੀ, ਤੇ ਉਹਨੂੰ ਸਾਂਭਣ ਲਈ ਸ਼ਕਤੀ ਹੈ 42 ਇੰਚ, ਭਗਤੀ ਨੂੰ ਆਗੂ ਰੱਖ ਕੇ ਸਿੱਖ ਸੂਰੇ ਤੇ ਯੋਧੇ ਜਿਹੜੇ ਉਹ ਲੜੇ ਹੈ, ਇਹ ਅਖੀਰ ਦੇ ਵਿੱਚ ਸ਼ਕਤੀ ਉਸਨੂੰ ਸੰਭਲਦੀ ਹੈ। 3 ਮਈ 1987 ਨੂੰ ਗੁਰਦੇਵ ਸਿੰਘ ਦੇਬੂ, ਹੁਣੀ ਇੱਕ ਸਿੰਘ ਸੀ, ਉਹਨਾਂ ਨੂੰ ਇਸ ਦੁਨੀਆਂ ਦੇ ਵਿੱਚ ਇਸ ਸਮੇਂ ਦੇ ਵਿੱਚ ਜਿਉਂਦਿਆਂ ਦੇਗ ਚ ਉਬਾਲਿਆ, ਜਿਉਂਦਿਆਂ ਪਾਣੀ ਚ ਉਬਾਲਿਆ, ਉਹਨਾਂ ਦੀਆਂ ਫੋਟੋਆਂ ਤੁਸੀਂ ਦੇਖੀਆਂ ਹੋਈਆਂ ਲੱਗੀਆਂ, ਜਿਉਂਦਿਆਂ ਪਾਣੀ ਚ ਕਿਸੇ ਬੁੱਚੜ ਨੇ ਉੱਭਰ ਦੇ ਸਿੱਟਿਆ ਸੀ ਪੰਜਾਬ ਪੁਲਿਸ ਦਾ। ਤੇ ਹਲੇ ਇਹ ਗੱਲਾਂ ਜੀ, ਅਖੰਡਤਾ ਜੀ, ਤੇ ਜੀ ਇਹ ਕਰਾਂਗੇ ਤੇ ਬਰਾਬਰਤਾ ਦਾ, 2.5 ਟੋਟਰੂ 4 ਟੋਟਰੂ 10 ਟੋਟਰੂ, ਜੇ ਕਿਤੇ ਚੂੰਡੀ ਵੀ ਬੜਾਈ ਹੋਵੇ ਨਾ ਪਤਾ ਤਾਂ ਫੇਰ ਲੱਗੇ। 7 ਗਜੀਆਂ ਬੰਨਣ ਦੇ ਨਾਲ, ਪੁੱਛ ਤੇ ਹੱਥ ਫੇਰਨ ਦੇ ਨਾਲ ਸਿੱਖ ਨਹੀਂ ਬਣ ਹੁੰਦਾ, ਤਾਂ ਪਤਾ ਜਦ ਲੱਗਦਾ ਜਦ ਸਿਰ ਤੇ ਵਰਦੀ ਆ ਤੇ ਕਹਾਣੀ ਕੀ ਆ। ਚਲੋ ਅਸੀਂ ਕਿਹੜਾ ਭੰਗੀਆਂ ਦੀ ਤੋਪ ਚਲਾਉਣੀ ਆ, ਸੱਚ ਦੀ ਗੱਲ ਤਾਂ ਸੱਚ ਨੂੰ ਕਹੀਏ, ਡਰ ਕੀ ਹੈ। ਸਰਾ ਦਿਲਵਾਗ ਸਿੰਘ ਨਾਗੋਕ ਨੇ ਇੱਕ ਲੇਖ ਅੱਗੇ ਵੀ ਲਿਖਿਆ ਸੀ, ਲਿਖਿਆ ਮੈਂ ਪੜ੍ਹਿਆ ਤੁਹਾਡੇ ਲਈ, ਫੇਰ ਪੜ੍ਹ ਕੇ ਸੁਣਾਉਂਦਾ, ਮੇਰਾ ਜੀ ਕਰਦਾ ਅੱਜ ਕਿ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਮਿੱਤਰਾਂ ਨਾਲ ਮੈਂ ਮੀਰੀ ਪੀਰੀ ਦੇ ਝੁੱਲ ਰਹੇ ਦੋ ਨਿਸ਼ਾਨ ਸਾਹਿਬਾਂ ਦੇ ਹੇਠਾਂ ਖੜਾ ਸੀ, 6 ਜੂਨ ਦੀ ਘਟਨਾ ਸੀ, ਅਗਲੇ ਮਹੀਨੇ ਆ ਜਾਣੀ ਹੈ। ਕਹਿੰਦਾ ਖਾਲਿਸਤਾਨ ਦੇ ਨਾਅਰੇ ਮਾਰ ਰਹੇ ਸਿੱਖ ਨੌਜਵਾਨ ਨੂੰ ਤੱਕ ਰਿਹਾ ਸੀ, ਅਚਾਨਕ ਕੰਬਦਾ ਜਿਹਾ ਹੱਥ ਪਿੱਛੋਂ ਕਿਸੇ ਨੇ ਮੇਰੇ ਮੋਢੇ ਧਰਿਆ, ਮੈਂ ਮੁੜ ਕੇ ਵੇਖਿਆ, 90 ਸਾਲ ਦੀ ਉਮਰ ਦਾ ਬਜ਼ੁਰਗ ਬਾਪੂ ਹੱਥ ਵਿੱਚ ਅੱਧਾ ਕਬਾਟਾ ਸ਼ਬੀਲ ਦੇ ਜਲ ਦਾ ਭਰਿਆ ਹੋਇਆ ਫੜੀ, ਮੋਟੇ ਜਿਹੇ ਸ਼ੀਸ਼ਿਆਂ ਵਾਲੀ ਐਨਕ ਚ ਦਿਖਾਈ ਪੈਂਦੀਆਂ ਛੋਟੀਆਂ ਜਿਹੀਆਂ ਅੱਖਾਂ, ਮੈਨੂੰ ਕਹਿੰਦਾ ਪੁੱਤ ਸਿਮਰਨਜੀਤ ਸਿੰਘ ਮਾਨ ਕਿੱਥੇ ਹੈ? ਮੈਂ ਕਿਹਾ ਬਾਪੂ ਜੀ ਦੱਸੋ। ਕਹਿੰਦਾ ਪੁੱਤ ਮੈਂ ਮਾਨ ਵਾਸਤੇ ਸ਼ਬੀਲ ਤੋਂ ਜਲ ਲੈ ਕੇ ਆਇਆ, ਮੈਂ ਉਹਨੂੰ ਛਕਾਉਣਾ। ਮਾਨ ਸਾਹਿਬ ਉੱਪਰ ਉਸ ਵਕਤ ਸ਼ਹੀਦੀ ਯਾਦਗਾਰ ਵਿਖੇ ਸਨ, ਉਹਨਾਂ ਤੱਕ ਪਹੁੰਚਣਾ ਆਸਾਨ ਨਹੀਂ ਸੀ, ਉਹ ਵੀ ਜਦੋਂ ਕਿਸੇ ਬਜ਼ੁਰਗ ਬਾਪੂ ਦੇ ਹੱਥ ਜਲਦਾ ਬਾਟਾ, ਕਿਉਂਕਿ ਰਸਤੇ ਨੌਜਵਾਨੀ ਦਾ ਬਹੁਤ ਭਾਰੀ ਰਸਤੇ, ਨੌਜਵਾਨੀ ਨਾਅਰਿਆਂ ਦੇ ਜੋਸ਼ ਵਿੱਚ ਮਗਨ ਸੀ, ਹਿਲਜੁਲ ਵੀ ਕਾਫ਼ੀ ਸੀ, ਲੱਗਦਾ ਨਹੀਂ ਸੀ ਇਸ ਦਾ ਮਾਨ ਤੱਕ ਪਹੁੰਚਦੇ ਇੱਕ ਵੀ ਬੂੰਦ ਬਾਟੇ 'ਚ ਬਾਕੀ ਰਹੂਗੀ। ਪਹਿਲਾਂ ਤਾਂ ਮੈਂ ਸੋਚਿਆ ਮੈਂ ਬਾਪੂ ਨੂੰ ਕਹਾਂ ਜਲ ਮਾਨ ਸਾਹਿਬ ਤੱਕ ਮੈਂ ਪਹੁੰਚਾ ਦਿੰਦਾ ਬਾਪੂ, ਫਿਰ ਮੈਂ ਦਿਲ 'ਚ ਸੋਚ ਗਿਆ ਬਾਪੂ ਦੀ ਰੀਝ ਹੋਣੀ ਹੈ ਕਿ ਮਹਿਬੂਬ ਨੇਤਾ ਨੂੰ ਆਪਣੇ ਹੱਥੀਂ ਜਲ ਛਕਾਉਣਾ। ਮੈਂ ਕਹਿ ਕੇ ਬਾਪੂ ਨੂੰ ਕਮਜ਼ੋਰ ਸਾਬਤ ਨਹੀਂ ਕਰਨਾ ਚਾਹੁੰਦਾ ਸੀ ਕਿ ਮਾਨ ਸਾਹਿਬ ਤੱਕ ਤੋਂ ਪਹੁੰਚ ਨਹੀਂ ਹੋਣਾ, ਬਾਪੂ ਨੇ ਆਪਣੀ ਧੀਮੀ ਜਿਹੀ ਚਾਲ ਨਾਲ ਨਾਰੇ ਮਾਰਨ ਵਾਲੇ ਨੌਜਵਾਨਾਂ ਤੋਂ ਉੱਪਰ ਪਾਣੀ ਦੇ ਵਾਟੇ ਨੂੰ ਬਚਾਉਂਦਾ ਹੋਇਆ ਭੀੜ ਵਿੱਚੋਂ ਅੱਖਾਂ ਓਹਲੇ ਹੋ। ਮੈਂ ਇਸ ਪਿਆਰ ਭਰੀ ਘਟਨਾ ਦਾ ਜ਼ਿਕਰ ਆਪਣੇ ਇੱਕ ਮਿੱਤਰ ਨਾਲ ਕਰ ਰਿਹਾ ਸੀ, ਉਹਨੂੰ ਉਸ ਮਿੱਤਰ ਨੇ ਮੈਨੂੰ ਦੱਸਿਆ ਕਿ ਮਾਨ ਸਾਹਿਬ ਸਵਖਤੇ ਤੋਂ ਸ੍ਰੀ ਅਕਾਲ ਤਖ਼ਤ ਸਾਹਿਬ ਵਿਖੇ ਦੇ ਚੰਦਰ ਆ ਕੇ ਪਿਆਸੇ ਬੈਠੇ ਸੀ, ਮਾਈਕ ਨਾ ਹੋਣ ਦੀ ਵਜ੍ਹਾ ਤੋਂ ਮਾਨ ਸਾਹਿਬ ਨੂੰ ਅੱਜ ਬਹੁਤੀ ਉੱਚੀ ਆਵਾਜ਼ 'ਚ ਸੰਗਤਾਂ ਨੂੰ ਸੰਬੋਧਨ ਹੋਣਾ ਪਿਆ, ਗਰਮੀ ਬਹੁਤ ਸੀ ਜਿਸ ਕਰਕੇ ਉਹਨਾਂ ਦਾ ਗਲਾ ਸੁੱਕ ਗਿਆ, ਉਹਨਾਂ ਦੀ ਕੁਝ ਸਿਹਤ ਵੀ ਖਰਾਬ ਹੋਈ। ਮੈਂ ਸੋਚ ਰਿਹਾ ਸੀ ਕਿ ਸਰ ਮਾਨ ਸਾਹਿਬ ਦੀ ਇਹ ਹਾਲਤ
ਮਾਨ ਤੇਰੀ ਸੋਚ ਤੇ ਪਹਿਰਾ ਦੇਣਗੇ ਖੋਕੇ ਵਾਲੇ ਨਾਰੇ ਲਾਉਣ ਵਾਲੇ ਵਰਕਰਾਂ ਨੇ ਵੀ ਨਾ ਮਹਿਸੂਸ ਕੀਤੀ ਹੋਵੇ ਜੋ ਬਜ਼ੁਰਗ ਬਾਪੂ ਨੇ ਮਹਿਸੂਸ ਜ਼ਰੂਰ ਇੱਕ ਕੋਨੇ ਵਿੱਚ ਲੱਗੀ ਛਬੀ ਤੋਂ ਮਾਨ ਸਾਹਿਬ ਲਈ ਜਲ ਲੈਣ ਗਿਆ ਉਮੀਦ ਕਰਦਾ ਕਿ ਮਾਨਸਾ ਤੱਕ ਪਹੁੰਚਦੇ ਉਸ ਪਾਟੇ ਵਿੱਚ ਕੁਝ ਕੁ ਜਲ ਬਚਿਆ ਹੋਵੇ ਜੋ ਮਾਨ ਸਾਹਿਬ ਛਕਣ ਅਤੇ ਬਜ਼ੁਰਗ ਬਾਪੂ ਦੀ ਦਿਲੋਂ ਕੀਤੀ ਸੇਵਾ ਪ੍ਰਵਾਨ ਹੋਵੇ। ਸਰ ਦਿਲਬਾਗ ਸਿੰਘ ਨਾਗੋਕੇ ਨੇ ਇਹ ਘਟਨਾ ਲਿਖੀ ਸੀ।